अस्सलाम वालेकुम, क्या हाल है जी? ठीक हो? तभी ऐसे ठीक है। मैं हाँ मोहम्मद शहजाद, तो सर पे हो यूट्यूब चैनल बेला मुंडा। चाचू जी हाथ हलाओ। जनाब आज असा चार पांच बंदे वेंदे पे हैं मुल्तान, त्रै गजा ते दो गजा ऑलरेडी लंघ गए ते असा जड़े ना अपने शहर खड़े ते निकलदे पे ते वेंदे पे हैं मुल्तान। मुल्तान के करण वेंदे पे मुल्तान वेंदे पे असा एयरपोर्ट दे ते सारा एक दोस्त आंदा पे सऊदीया दे विचों, सारे कजन है सऊदीया दे विचों आंदा पे वापस ते असा को वेंदे पे पिक करण ते वीडियो शुरू करण तो पहले सारे चैनल को सब्सक्राइब कर गिनो ते वाला शुरू करने है वीडियो परांथी ककौ। असा अगे लेट थे वदे हैं मुल्तान वन लगे हैं, उन्हीं फ्लैट आवनी है 8:30 बजे ते टाइम क्या थी गए 8:08 थी गए, सारा घंटे का सफर है ते जेड़ा सारा उथो मेजबान है जेको सा पिक करण वेंदे पे उन्हीं फ्लैट लावनी है 8:30 बजे। मैं क्या सा लेट थे वदे ना होए ओ आखे कोई गिनण में कोई आया नहीं हो, बस ते चढ़े आंदा होए पिछो लड़कियां आंदा होए पड़े दे उते। इंशाल्लाह इंशाल्लाह पड़ वैसो आधे ना पड़ वैसो। ये ड्राइवर इन बहु हैवी ड्राइवर इन माशा हैवी ड्राइवर इन जेड़े सारे कठे तो को मैं दिखा ना वाले ड्राइवर इन से ए सामने जेड़े बैठे हुए पिंडी तो कराची चलन वाले ड्राइवर ਤੋਂ ਸੇਕ ਰੈਂਕ ਨਹੀਂ ਮੈਂ ਤੈਨੂੰ ਬਾਕੀ ਇਹ ਦਾ ਲਾਂਗ ਰੋਡ ਤੇ ਰਾਤ ਓਏ ਚੱਕਲਾ ਨਾ ਪਾਵਣੀ ਹੈ ਤੂੰ ਅੱਪੜ ਵੈਸੋ ਅੱਧੇ ਇਨਸ਼ਾਅੱਲਾ ਇਨਸ਼ਾਅੱਲਾ ਮੇਰਾ ਬਹੁਤ ਇਨਸ਼ਾਅੱਲਾ ਡਰਾਈਵਰ ਸਾਹਿਬ ਆਦਨ ਅੱਪੜ ਵੈਸੋ ਇਨਸ਼ਾਅੱਲਾ ਅੱਧੇ ਘੰਟੇ ਦੇ ਵਿੱਚ ਵਿੱਚ ਘੰਟੇ ਦਾ ਸਫ਼ਰ ਹੈ ਅੱਧੇ ਘੰਟੇ ਦੇ ਵਿੱਚ ਮੁਕਾਮਣਾ ਹੈ ਜਾਂ ਤਾਂ ਉੱਤੇ ਅੱਪੜ ਵੈਸੋ ਤੇ ਜਾਂ ਤਾਂ ਮੁਲਤਾਨ ਅੱਪੜ ਵੈਸੋ ਅੱਲਾ ਖੈਰ ਕਰੇ ਅੱਜ ਦੁਆ ਕਰੀ ਜਾ ਸਾਰੇ ਕਿਤੇ ਚਾਚੂ ਜੀ ਅੱਗੇ ਗੱਡੀ ਚਲਾਈ ਵਧੇ ਹੋ ਤੇਜ਼ ਤੂੰ ਮੋਬਾਈਲ ਯੂਜ਼ ਕਰਦੇ ਪਿਓ ਤੂੰ ਸਾਡਾ ਸ਼ਾਦੀ ਸ਼ੁਦਾ ਵੈਸ ਤਾਂ ਹੈ ਕੁਆਰੇ ਮਿਹਰਬਾਨੀ ਨਹੀਂ ਵੇਖ ਰਹੇ ਮੇਰਾ ਪੁੱਤ ਵੀ ਜਦ ਕੋ ਪਰਨੇ ਨੇ ਤੇ ਯਾ ਵਾਲ ਤੇਰਾ ਮੋਬਾਈਲ ਰੱਖ ਦਿਓ ਚਾਚੂ ਡਰਾਈਵ ਦੇ ਦੌਰਾਨ ਅਸਾਂ ਮਰ ਵੈਸ ਸਾਡਾ ਨਾਮ ਮਤਲਬ ਕਿ ਘੰਟੇ ਸਫ਼ਰ ਤੇ ਘੰਟੇ ਕਰਨਾ ਹੈ ਅੱਗੇ 1 ਘੰਟੇ ਦਾ ਸਫ਼ਰ ਅੱਧੇ ਘੰਟੇ ਕਰਨਾ ਉਹ ਤੂੰ ਕਾਲ ਚਲਾਈ ਵਧੇ ਹੋ 120 ਦੀ ਸਪੀਡ ਅੱਗੇ ਵੈਂਦੀ ਪੀ ਵਲਾਗ ਡਰਾਈਵਰ ਸਾਹਿਬ ਕਾਲ ਚਲਾਈ ਵਧਨ ਅੱਲਾ ਖੈਰ ਕਰੇ ਨਾ ਭਾਈ ਗੁੱਸਾ ਨਾ ਚਾਚੂ ਜੀ ਤੁਸਾਂ 120 ਦੀ ਸਪੀਡ ਵੈਂਦੇ ਪੈ ਤੇ ਮਹਿਰਾਨ ਵਾਲੇ ਸਾ ਕ੍ਰਾਸ ਕਰਦੇ ਵੈਂਦਨ ਨਹੀਂ ਸਲੋ ਥੀ ਗਏ ਨਾ ਜ਼ਰਾ ਫੋਨ ਤੇ ਲੱਗ ਗਿਆ ਫੋਨ ਤੇ ਲੱਗ ਗਿਆ ਵੇ ਅੱਛਾ ਕਿੰਨੀ ਸਪੀਡ ਵੈਂਦੇ ਪੈ ਹੁਣ ਦਿਖਾਏ ਮੀਟਰ 110 110 ਦੀ ਸਪੀਡ ਹੈ ਜੀ ਜ਼ਰਾ ਠੁਮਕੇ ਥੀ ਵਜੇ ਨਾਲ ਹਾਂ ਠੁਮਕਾ ਸ਼ਮਕਾ ਚਲਾਓ ਨਾ ਨਾਲ ਆਹਾ ਜਿੰਦਾ ਜਿੰਦਾ ਫੁੱਲ ਇੰਜੋਏ ਮਾਹੌਲ ਵਿੱਚ ਵੈਂਦੇ ਪੈ ਹੈ ਮੁਲਤਾਨ क्रॉस की थी मैंने सारे ड्राइवर गैरत की थी मेहरान को क्रॉस मारे सारे ड्राइवर ने थोड़ी देर बाद में थोड़ी सी गैरत की थी पुत्रा तय करी ये थोड़ी सी गैरत वीडियो दे में हाजी खुर्शीद अहमद खान साहब चौक मुंडे दी हाजी खुर्शीद अहमद साहब चौक मुंडे दी मशहूर और मरूफ हस्ती है बात चाचा होने लगता है बहुत गया ओह ओह मेहरान वाला बात क्रॉस करूए ना क्रॉस करे से मेहरान वाला ना क्रॉस करे से सारा मुकाबला लगा बताए ओए चाचा देखियो ओए होले चाचा ब्रेक का होले सारा सारा मुकाबला लगा बताए मेहरान वाले ना बैठे वो क्रॉस की थी मैंने कह वाले ओ क्रॉस कर मैंने कह वाले ऐसा क्रॉस कर मैंने कौन बात मेहरान वाला क्रॉस की थी मैंने वे वो तेरा काम नहीं है ओए चाचा गैरत कर चाचा चाचा तू थोड़ी सी गैरत कर फिलहाल क्रॉस की सारा ड्राइवर हूँ छत वाला गेयर लाई बैठा है वो सामने में दी पे मेहरान सारा ड्राइवर आता है भावे सा को भावलपुर वेना पवे है वो बंदे को भावे ना चाहूं असा ही गड्डी वाला क्रॉस कर रहे सा को कावड़ा आ गए तेरा दिमाग डॉक्टर यूरा सा तेरा दिमाग फिर गए एक गेंद बाद मेहरान वाले को क्रॉस की थी मैंने ऐसा जीत गए फाइनली जनाब असा हंसते खेलते रोंदे पिटेंदे पहुंच गए हैं मुल्तान एयरपोर्ट ते वो सामने लिखा खड़ा है मुल्तान इंटरनेशनल एयरपोर्ट को लगता है जैको असा गिनना आया वदे वो हाले पहुंचा कोई नहीं अच्छा थो को क्या सा ना सारा ड्राइवर बहु हैवी है सारे ड्राइवर ने पूछवाए 8:42 ते तकरीबन साहब कितना टाइम लगे 40 to 45 मिनट लगे घंटे का सफ़र आई ड्राइवर साहब ने छेक के रखे गदी अजन तक जब घिनना आया वो पहुंचा कोई नहीं था उदू फ्लैट तो लाई है लेकिन इदू हाले तक बाहर कोई नहीं आया असा हूँ एयरपोर्ट के रिसेप्शन एंटर थे पे हैं उतू आन के उन्होंने को घिन आऊँ वो भी आँदे पे हो सन उम्मीद है टाइम तो थी गए
ਇਹੀ ਵੇ ਜਨਾਬ ਸਾਡੇ ਮੁਲਤਾਨ ਦਾ ਇੰਟਰਨੈਸ਼ਨਲ ਏਅਰਪੋਰਟ। ਸੁਬਹ ਸੁਬਹ ਦਾ ਟਾਈਮ ਇਹਨਾਂ 'ਤੇ ਰਸ਼ ਬਹੁਤ ਕਮ ਹੈ ਇਹ ਟਾਈਮ। ਇਹੀ ਵੇ ਜਨਾਬ ਬੈਨ ਅਲ ਅਕਵਾਮੀ ਆਮਦ ਸਾਕਣੇ ਜਿਹੜੇ ਡੂਗੇ ਨੇ ਤੂੰ ਅੱਗੋਂ ਆਉਂਦੇ ਪੈਣ ਉਹ ਪਹਿਲੇ ਪਹੁੰਚੇ ਖੜਨ ਉਹ ਸਾਹਮਣੇ ਖੜਨ ਥੇ ਜੋ ਕਿ ਤੁਹਾਨੂੰ ਉਹਨਾਂ ਨਾਲ ਮਿਲਵੇ ਨੇ। ਇਹ ਸਾਹਮਣੇ ਜਿਹੜੇ 8-10 ਬੰਦੇ ਖੜਨ ਥੇ ਇਹ ਸਾਡੇ ਨਾਲ ਜਿਹੜੇ ਸਾਡੇ ਅੱਗੂ ਹਨ ਡੂਗੇ ਦੇ ਉੱਤੇ। ਅਸਲਾਮ ਅਲੈਕੁਮ ਮਾਰਕਾ, ਕਿਆ ਹਾਲ ਹੈ? ਠੀਕ ਹੋ? ਤਬੀਅਤ ਠੀਕ ਹੈ? ਸਾਰੇ ਡਰਾਈਵਰੀ ਗੱਡੀ ਰੱਖੀ ਜੰਮ ਕੇ ਸਾਰਾ ਡਰਾਈਵਰ ਬਹੁਤ ਪੱਕਾ ਹੈ। ਅਸਲਾਮ ਅਲੈਕੁਮ ਚਾਚੂ, ਕਿਆ ਹਾਲ ਹੈ? ਠੀਕ ਹੋ? ਅਸਲਾਮ ਅਲੈਕੁਮ। ਮੈਂ ਪੁੱਛਿਆ ਤਾਂ ਮੈਨੂੰ ਪੁੱਛਿਆ, ਮੈਂ ਕਿਹਾ ਕੈਮਰਾ ਲਾਓ ਹੈ ਉਹਨਾਂ ਕੀ ਥਾ ਵੇਲੇ ਮੁੰਡੇ ਕੋਲ ਹਰ ਚੀਜ਼ ਲਾਓ ਹੈ, ਜਿੰਨਾ ਮਰਜ਼ੀ ਕੈਮਰਾ ਚਲਾਓ। ਇਹ ਸਾਰੀ ਬਰਾਦਰੀ ਸਾਡੇ ਨਾਲ ਆਈ ਪਈ। ਹਾਲੇ ਤੱਕ ਬੰਦਾ ਆਇਆ ਕੋਈ ਨਹੀਂ ਚਾਚੂ, ਆਏ ਕੋਈ ਨਾ? ਸਾਰੇ ਬੰਦੇ ਨਹੀਂ ਤੇ ਵੀ ਆ ਗਏ। ਨਹੀਂ ਜੈਗੂ ਗਿਣਣਾ ਆਇਆ ਕਰੇ, ਉਹ ਕੋਈ ਨਹੀਂ ਆਇਆ, ਜੈਗੂ ਗਿਣਣਾ ਆਇਆ ਕਰੇ, ਉਹ ਹਾਲੇ ਤੱਕ ਕੋਈ ਨਹੀਂ ਪਹੁੰਚਾ। ਇਹ ਏਅਰਪੋਰਟ ਦੇ ਕੁਛ ਅੰਦਰ ਦਾ ਮਾਹੌਲ ਹੈ ਜਿੱਥੇ ਵੇ ਆਵਾਮ ਆਊਟ ਆਫ ਕੰਟਰੀਆਂ ਤੋਂ ਆਉਂਦੀ ਪਈ ਹੈ ਪਾਕਿਸਤਾਨ ਦੇ ਵਿੱਚ। ਮੈਂ ਇਹਨਾਂ ਸਾਰਿਆਂ ਕੋਲ ਆਦਾ ਮੋਸਟ ਵੈਲਕਮ ਟੂ ਪਾਕਿਸਤਾਨ। ਸਾਡਾ ਤਕਰੀਬਨ 15-20 ਬੰਦਿਆਂ ਦਾ ਗਰੁੱਪ ਹੈ ਜਿਹੜਾ ਆਸਿਫ ਭਾਈ ਕੋ ਗਿਣਨ ਆਇਆ ਵਾ। ਮੇਰੇ ਖਿਆਲ 'ਚ ਇਹ ਜਿੱਥਾ ਸਾਹਮਣੇ ਡੂ ਗਾਰਡ ਖੜਨ ਤਾਂ ਇਡੋਂ ਆਉਣਾ ਉਹਨਾਂ। ਏਅਰਪੋਰਟ ਦਾ ਮਾਹੌਲ ਕੁਝ ਇੰਝ ਆਉਂਦਾ ਕਿ ਜਿਹੜੇ ਵਿਛੜਦੇ ਪਏ ਹੁੰਦੇ ਉਹ ਰੋਂਦੇ ਪਏ ਹੁੰਦੇ, ਜਿਨ੍ਹਾਂ ਦੇ ਆਏ ਖੜੇ ਹੁੰਦੇ ਸੰਗੀ ਸਾਥੀ ਰਿਸ਼ਤੇਦਾਰ ਉਹ ਖੁਸ਼ ਹੁੰਦੇ, ਕੁਝ ਹੱਸਦੇ ਪਏ ਹੁੰਦੇ ਅਤੇ ਕੁਝ ਰੋਂਦੇ ਪਏ ਹੁੰਦੇ। ਇਹ ਏਅਰਪੋਰਟ ਦਾ ਕੁਝ ਮਾਹੌਲ ਇਵੇਂ ਦਾ ਹੁੰਦਾ। ਇੱਥਾਂ ਕੁਝ ਲੋਕ ਆਏ ਵਧਣ ਆਪਣੇ ਜਿਹੜੇ ਹਨ ਪਿਆਰੇ ਉਹਨਾਂ ਕੋਲ ਚੜਾਵਣ, ਅਤੇ ਕੁਝ ਲੋਕ ਆਏ ਵਧਣ ਆਪਣੇ ਪਿਆਰਿਆਂ ਕੋਲ ਗਿਣਨ, ਤਾਂ ਕੁਝ ਖੁਸ਼ ਹਨ ਅਤੇ ਕੁਝ ਦੁਖੀ ਹਨ। ਸਾਡੀ ਬਿਰਾਦਰੀ ਜਿਹੜੀ ਨਾ ਥੱਕ ਪਈ ਹੈ ਖੜ ਖੜ ਕੇ, ਉਹਨਾਂ ਕਿਹਾ ਸਾਫ਼ ਸ਼ਫਾਫ ਜਾਏ, ਚਲੋ ਇੱਥੇ ਹੀ ਬਹਿ ਵਜੋ। ਹਾਲੇ ਕਾਫ਼ੀ ਟਾਈਮ ਪੈ ਤੀਆ ਆਵਣ 'ਚੋਂ। ਕਿਤਨਾ ਟਾਈਮ ਪੈ ਤੀਆ ਚਾਚੂ, ਕਿਤਨਾ ਟਾਈਮ ਪਏ? ਟਾਈਮ ਕਿਆ ਠੀਕ ਹੈ? ਟਾਈਮ ਹਾਲੇ 6-7 ਮਿੰਟ ਥੈਨ, ਹਾਲੇ ਤਕਰੀਬਨ 12-13 ਮਿੰਟ ਪੈਨ ਥੇ ਉਹਨਾਂ ਦੇ ਆਵਣ 'ਚ। ਸਾਡੀਆਂ ਨਜ਼ਰਾਂ ਸਾਹਮਣੇ ਉੱਥੇ ਲੱਗੀਆਂ ਖੜੀਆਂ ਕਿ ਆਵਣ ਅਤੇ ਅਸਾਂ ਉਹਨਾਂ ਕੋਲ ਮਿਲੂ, ਬੇਤਾਬੀ ਨਾਲ ਇੰਤਜ਼ਾਰ ਹੈ। ਕੁਝ ਖੜ ਕੇ ਗੱਪ ਛੱਪ ਲੈਂਦੇ ਖੜਨ ਅਤੇ ਕੁਝ ਬਹਿ ਕੇ। ਲੱਗਦਾ ਹੈ ਹੁਣ ਬਿਰਾਦਰੀ ਆਉਣ ਵਾਲੀ ਹੈ, ਕਿਉਂਕਿ ਇਹ ਰੇਹੜੀਆਂ ਜਿਹੜੀਆਂ ਗਿਣ ਕੇ ਵਹਿੰਦੇ ਪੈਣ ਅਤੇ ਇਹਨਾਂ ਦੇ ਉੱਤੇ ਵਾਪਸੀ ਸਮਾਨ ਰੱਖ ਕੇ ਆਸਨ। ਮੁਸਾਫਰ ਜਿਹੜਾ ਨਾ ਹੁਣ ਆਉਂਦੇ ਪੈਣ, ਲੇਕਿਨ ਜਿਹਦੇ ਅਸਾਂ ਇੰਤਜ਼ਾਰ ਕਰਨ ਖੜੇ ਉਹ ਹਾਲੇ ਤੱਕ ਕੋਈ ਨਹੀਂ ਪਹੁੰਚਾ। ਕੁਝ ਮੁਸਾਫਰ ਖੁਸ਼ੀ ਵਾਲੇ ਅਤੇ ਕੁਝ ਮੁਸਾਫਰ ਗਮੀ ਵਾਲੇ, ਕੁਝ ਖੁਸ਼ ਹਨ ਅਤੇ ਕੁਝ ਦੁਖੀ ਹਨ। ਸਾਗੋ ਆਪਣਾ ਮੁਸਾਫਰ ਦਾ ਕਾਫ਼ੀ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਆਵੇ ਅਤੇ ਅਸਾਂ ਉਹਦੀ ਸ਼ਕਲ ਦੇਖੋ। ਹਰ ਕਹਿੰਦੇ ਮੁਸਾਫਿਰ ਆ ਗਏ, ਲੇਕਿਨ ਸਾਡਾ ਮੁਸਾਫਿਰ ਕੋਈ ਨਹੀਂ ਆਇਆ। ਮੈਨੂੰ ਲੱਗਦਾ ਭਾਵੇਂ ਪਿਛਲੀ ਗੱਡੀ 'ਤੇ ਆਉਂਦਾ, ਸਾਡਾ ਮੁਸਾਫਿਰ ਹਾਲੇ ਤੱਕ ਹੀ ਨਜ਼ਰ ਨਹੀਂ ਆਉਂਦਾ। ਬਈ ਆਵਾਮ ਦਰਿਆਂ ਦੀ ਪਏ, ਲੇਕਿਨ ਸਾਰਾ ਮੁਸਾਫਿਰ ਹਾਲੇ ਤੱਕ ਕਿਦੋਂ ਕੋਈ ਝਲਕੀ ਛਲਕੀ ਨਜ਼ਰ ਨਹੀਂ ਆਈ। ਕਾਫ਼ੀ ਦੇਰ ਦੇ ਬਾਅਦ ਸਾਰਾ ਮੁਸਾਫਿਰ ਆ ਗਏ, ਮੂੰਹ ਚਮਕਾਈ ਬਈ ਹੋਰ ਹੱਥ ਦੇਖ, ਅਸਾਂ ਤੇਰੀ ਅੱਧੇ ਘੰਟੇ ਤੋਂ ਇੰਤਜ਼ਾਰ ਕਰਨ ਦੇ ਖੜੇ। ਪਿਆਰੀ ਸ਼ਕਲ ਦਿਖਾਓ ਬਾਈ ਜਾਨ। ਸਾਰਾ ਮੁਸਾਫਿਰ ਆ ਗਏ ਸਾਹਮਣੇ, ਇੱਥੇ ਚਮਕਦਾ ਵਾ ਬਹੁਤ ਪਿਆਰਾ। ਸਾ ਕੁਝ ਦਾ ਬੇਸਬਰੀ ਨਾਲ ਇੰਤਜ਼ਾਰ ਆਈ ਬਾਈ ਪਹੁੰਚ ਚੁੱਕੇ ਕਾਫੀ ਦੇਰ ਦੇ ਬਾਅਦ। ਵਧਾ ਤਾਂ ਲਿਸ਼ਕਦਾ ਮਾਸ਼ਾਅੱਲਾ, ਇਮਾਨ ਵਾਲੀ ਜਾਤ ਹੋਇਆ ਸਾਊਦੀਆ ਦੇ ਵਿੱਚੋਂ, ਹਾਰ ਸ਼ਾਰ ਪਵਾ ਦਿੱਤੇ ਨੇ, ਦੁਲਹਾ ਬਣਾ ਦਿੱਤਾ ਨੇ ਫਿਲਹਾਲ ਭਾਈ ਕੋ। ਇਹਨਾਂ ਛੋਟੇ ਬਾਲਾਂ ਹਾਰ ਨਹੀਂ ਪਵਾਇਆ, ਇਹਨਾਂ ਹਾਰ ਨਹੀਂ ਪਵਾਇਆ, ਪਵਾਇਆ ਨੇ। ਬਸ ਕਰੋ ਹੁਣ ਘਰ ਜੋਲ ਮਿਲ ਸੋ ਲਾਲਾ ਸਾਂਵਲਾ ਲਾਲਾ ਆਸਿਫ, ਲੋਕ ਆਦਨ ਹਰਸ਼ ਰੰਗ ਵਟਾ ਗਏ, ਤੈ ਰੰਗ ਨਹੀਂ ਵਟਾਇਆ? ਨਾ ਨਾ ਕੁਝ ਵਟਾਇਆ ਰੰਗ। ਚੌਥੀ ਵਾਰ ਹੈ ਪਹਿਲੇ ਖੁਸ਼ੀ ਤੋਂ ਨੀਂਦਰ ਨਹੀਂ ਆਈ। ਅੱਛਾ ਵਾਲਾ ਡੂਡ ਵਾਰ ਏਅਰਪੋਰਟ ਤੇ ਬੈਠ ਰਹੇ ਗਏ? ਅੱਛਾ ਕੱਲ ਤੇ ਜੋਇਆ ਗਏ? ਅੱਛਾ ਤੇ ਹੁਣ ਅੱਲਾ ਦੀ ਪਰੋ ਖੈਰ ਆ ਗਿਆ, ਰੰਗ ਹੀ ਵਟਾ ਦਿੰਦੇ ਬਾਰੋ ਜੋ ਲੁੱਡੇ। ਅਸਾਂ ਹੁਣ ਆਪਣੇ ਪਿਆਰੇ ਭਾਈ ਕੋ ਗਿਣ ਕੇ ਤੇ ਵਾਪਸ ਆਪਣੇ ਗੱਡਿਆਂ ਤੋਂ ਵਹਿੰਦੇ ਪਏ, ਆਪਣੇ ਬਾਲਾਂ ਕੋ ਮਿਲਦਾ ਪਏ, ਤੇ ਇਹ ਮੌਕਾ ਬਹੁਤ ਹੀ ਖੁਸ਼ੀ ਦਾ ਆਉਂਦਾ। ਇਹ ਮੌਕਾ ਜਿਹੜਾ ਹੁੰਦਾ ਨਾ ਬੰਦਾ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ, ਇਹਦੇ 'ਚ ਫੀਲਿੰਗਸ ਬੰਦੇ ਦੇ ਇੰਝਾ ਥੀ ਵਜਨ। ਅਸਾਂ ਵੀ ਖੁਸ਼ ਹਾਂ, ਲੇਕਿਨ ਉਹਦੇ ਬੇਟੇ ਜਿਹੜੇ ਨੇ ਉਹ ਵੀ ਬਹੁਤ ਖੁਸ਼ ਥੈਨ। ਲਾਲਾ ਬਾਲ ਪਛਣੀ ਦੇ ਨਹੀਂ, 3 ਸਾਲਾਂ ਬਾਅਦ ਆਉਂਦਾ ਪਿਆ, ਬਾਲ ਪਛਣੀ ਦੇ ਨਹੀਂ
ਅੱਛਾ ਭਾਈ ਜਾਨ ਕਿਵੇਂ ਸਫ਼ਰ ਕਿਵੇਂ ਰਹਿ ਗਿਆ ਤੁਹਾਡਾ? ਕੱਲ੍ਹ ਦਾ ਯਾਰ ਅਸਲ ਟੁਰ 12 ਵਜੇ ਦੇ। ਅੱਛਾ ਕਫੀਲ ਮੇਰਾ ਪੁੱਛਾ ਹੋਣਾ ਆ। ਅੱਛਾ ਉਹ ਨਾਲ ਆਏ ਬਸ ਗੱਪਾਂ ਛੱਪਾਂ ਲਏ ਆ। ਅਸਲ ਜਾਗ ਜਾਗ ਰਿਟੇ ਮੇਰੇ ਅੱਖੀਂ ਰੰਗ ਕਾਲਾ ਥੀ ਗਾ। ਉਹ ਤਾਂ ਮੈਂ ਅੱਗੇ ਤਾਂ ਖੈਰ ਚਿੱਟਾ ਹੀ ਤੇ ਹੁਣ ਕਾਲਾ ਥੀ ਗਾ। 300 ਰਿਆਲ ਦਾ ਮੈਂ ਫਿਸ਼ਲ ਕਰਾਇਆ। 300 ਰਿਆਲ ਦਾ ਫਿਸ਼ਲ ਕਰਵਾਇਆ ਯਾਦ ਹੈ? ਕਮਾਲ ਹੈ। ਇਹ 3 ਸਾਲਾਂ ਬਾਅਦ ਵਾਪਸ ਆਏ ਪਾਕਿਸਤਾਨ ਹੈ। ਇਹ ਜਿਤਨਾ ਗਰੁੱਪ ਖੜਾ ਥੀ ਆ, ਇਹ ਸਾਰਾ ਗਰੁੱਪ ਸਾਦਾ ਆਈ ਪਿਆ। ਸਾਇੰਸ ਆਉਣ ਨਾਲ ਸੈਲਫੀਆਂ ਸ਼ੁਰੂ ਹਨ। ਸੈਲਫੀਆਂ ਸ਼ੁਰੂ ਖਿਪੂ ਦੀ ਛਾਂ ਥੱਲੇ ਬਾਂਧਿਆ ਹੋਵੇ, ਉੱਥੇ ਏਸੀ ਤੇ ਬਾਂਧਿਆ ਹੋਵੇ। ਤੂੰ ਮਿਲ ਗਿਆ ਸੈਯਦ ਦਾ ਪੁੱਤਰ। ਆਵਣ ਨਾਲ ਬੌਂਗੀਆਂ ਸ਼ੁਰੂ ਥੀ ਗਈਆਂ ਨੀ ਸਾਰੇ ਇੱਕ ਗੱਡੀ ਬਹਿ ਵੈਸੋ। ਤੇਰਾ ਸਫ਼ਰ ਕਿਵੇਂ ਰਹਿ ਗਿਆ ਤੇਰਾ? ਸਫ਼ਰ ਯਾਰ ਜ਼ਬਰਦਸਤ ਰਹੀ। ਅਸਲ ਪਹਿਲੇ ਮੈਂ ਕੋ 4 ਦਿਵਾਰਾ ਖੁਸ਼ੀ ਤੋਂ ਨੀਂਦਰ ਨਹੀਂ ਆਈ ਘਰ ਵਾਲਾ ਪਿਆ। ਅੱਛਾ ਤਾਂ ਬਲਾ ਉਹ ਜਾਗਦਾ ਵਤਾ ਤੇ ਤੂੰ ਫਨੀਨ ਨਾਲ ਇਹਨਾਂ ਪੈਨ ਡਾਲ ਨਾ ਤੇਰਾ ਬਣ ਵੈਸੀ ਕੰਮ ਫਰਨੈਲ ਜਾ ਗੋਲੀਆਂ ਖਾ। ਨਹੀਂ ਨਾ ਨਾ ਮੈਂ ਕੋ ਰੇਕ ਕੇ ਗਿਆ ਤੇ ਕੋਈ ਰੇਕ ਫਾਈਨਲੀ ਜਨਾਬ ਅਸ ਆਪਣੇ ਭਾਈ ਕੋ ਗਿਣ ਕੇ ਵਾਪਸ ਆਪਣੇ ਸ਼ਹਿਰ ਪਹੁੰਚ ਚੁੱਕੇ ਹੈ ਤੇ ਵੀਡੀਓ ਤੱਕ ਰਹਿਣੀ ਥੀ ਐਂਡ ਤੇ ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ। ਅਗਰ ਸਾਡੀ ਵੀਡੀਓ ਅੱਛੀ ਲੱਗੀ ਤਾਂ ਸਾਡੇ ਚੈਨਲ ਕੋ ਜ਼ਰੂਰ ਸਬਸਕ੍ਰਾਈਬ ਕਰੇ ਸੋ ਤੇ ਮਿਲ ਸੋ ਇਨਸ਼ਾਅੱਲਾ ਨਵੀਂ ਵੀਡੀਓ ਨਾਲ। ਤਬ ਤੱਕ ਲਈ ਅੱਲਾ ਹਾਫਿਜ਼।